आंटियां आ गई। ਤਾਂ ਬਸ ਅਸੀਂ ਰਿਵਿਊ ਚੈੱਕ ਕਰਨ ਲਈ ਬੈਂਡ ਪਾਇਆ ਸੀ ਤੇ ਹੁਣ 5-10 ਮਿੰਟਾਂ 'ਚ ਅਸੀਂ ਇਹਨੂੰ ਖੋਲ ਦੇਣਾ ਵਾ। ਤੋ ਆਪਾਂ ਬੈਂਡ ਪਵਾਉਣ ਲੱਗੇ ਆ ਹੁਣ। ਹਾਂ ਇਹ ਪਵਾਵਾਂਗੇ ਤੇ ਉਸ ਤੋਂ ਬਾਅਦ ਚੈੱਕ ਕਰਾਂਗੇ ਪਹਿਲਾਂ। ਓਏ ਇਹ ਚੀਜ਼ ਫਿਰ ਦੇਖਦੇ ਹਾਂ ਕਿੱਦਾਂ ਦੀ ਆਵਾਜ਼ ਆਉਂਦੀ ਹੈ ਕਿੱਦਾਂ ਦੀ ਨਹੀਂ। ਪਹਿਲਾਂ ਤਾਂ ਕਦੇ ਨਹੀਂ ਪਵਾਇਆ ਨਾ ਬੈਂਡ, ਕੱਲ ਤਾਂ ਕਦੇ ਨਹੀਂ ਪਵਾਇਆ। ਹਲੇ ਮਹੀਨਾ ਤਾਂ ਹੋਇਆ ਮੋਟਰਸਾਈਕਲ ਲਈ ਨੂੰ। ਮੇਰੀ ਵੰਡ ਬਣਾਈ ਜਾ ਰਿਹਾ ਸਾਲਾ ਦੀਦ ਨੇ ਦੇਖ ਲੈਣਾ ਵਲੋਗ। ਮੈਂ ਤਾਂ ਕਹਿ ਰਿਹਾ ਸੀ ਕਿ ਕਿਹਦੇ ਮੋਟਰਸਾਈਕਲ ਤੇ ਅੱਛਾ ਠੀਕ ਹੈ। ਉਹਨੇ ਇੱਕ ਫੋਨ ਲਾਣਾ ਘਰੇ, ਇੱਕ ਫੋਨ ਬਸ। ਫਿਰ ਤੂੰ ਕਹਿੰਦਾ ਨਾ ਕਿੱਥੇ ਜਾਂਦੀਆਂ ਨੇ ਵੀਡੀਓ, ਘਰੇ ਵਾਲੇ ਕਿਉਂ ਬੋਲਦੇ ਨੇ, ਤਾਂ ਬੋਲਦੇ ਨੇ ਘਰ ਵਾਲੇ। ਅੱਛਾ ਵੀਡੀਓ ਦੇਖ ਲੈਂਦੇ ਆ ਵੀ ਕਿੱਥੇ ਕਿੱਥੇ ਘੁੰਮ ਕੇ ਆਇਆ ਵਾ। ਚੱਲ ਇਹ ਵਲੌਗ ਉਦੋਂ ਪਾਵਾਂਗੇ ਜਦੋਂ ਸਾਡੇ ਕੋਲ ਕੁਝ ਨਹੀਂ ਹੋਊਗਾ। ਤੂੰ ਟੈਨਸ਼ਨ ਲੈ ਮੁੰਡੇ ਪੈਣਾ, ਮੈਨੂੰ ਪਤਾ ਵਾ। ਤੂੰ ਕਹੇਗਾ ਹੈ ਨਹੀਂ ਵੀਡੀਓ, ਹੁਣ ਹੈਗੀ ਆ। ਹੁਣ ਇਹ ਪਵਾਉਂਦੇ ਆ, ਸਾਫ਼ ਆ ਗਈ ਆ। ਹੋ ਗਿਆ ਮਿੱਤਰੋ। ਇਹਦਾ ਸਾਇੰਸ ਕੀ ਕਹਿੰਦੇ, ਇਹਨੂੰ ਕੀ ਕਹਿੰਦੇ ਆ? ਸੈਂਸਰ ਲੱਗਾ ਹੋਇਆ। ਸੈਂਸਰ ਆ। ਨਵੇਂ ਮੋਟਰਸਾਈਕਲ ਤੇ ਸੈਂਸਰ ਆਉਂਦਾ, ਉਹ ਖੋਲਣਾ ਪੈਂਦਾ ਵਾ ਨਟ ਕਲਾਸ ਨਾਲ। ਗਰਮ ਦੇ ਕਿੰਨਾ ਵਾ ਇਹ? ਹੈ ਗਰਮ ਦੇ ਕਿੰਨਾ ਵਾ? ਆ ਦੇਖ नट का भी है इसका नट। ਆਹੀ ਨਟ ਹੁੰਦਾ ਵਾ। इसका ये ये निकल जाएगा, ये ਨਹੀਂ ਨਿਕਲਦਾ। ਇਹ ਬਸ ਟੈਟ ਹੁੰਦਾ ਵਾ, ਇਦਾਂ ਟੈਟ ਕਰਕੇ ਹੋ ਜਾਂਦਾ ਵਾ, ਬੰਦ ਕਰਕੇ ਬੰਦ ਹੋ ਜਾਂਦਾ ਵਾ। ਸਮਝਿਆ? हाँ बैरिंग साले ਹੈ ਕਿਹੜੀ ਬੈਰਿੰਗ? आ दे गड़ी। ਫਿਰ ਹੁਣ ਦੇਖਦੇ ਕਿੱਦਾਂ ਦੀ ਆਵਾਜ਼ ਆਉਂਦੀ ਹੈ ਕਿੱਦਾਂ ਦੀ ਨਹੀਂ। ਇਹਦੇ ਸਲੈਂਸਰ 'ਚੋਂ ਬੜੀ ਖਤਰਨਾਕ ਆਵਾਜ਼ ਆਉਂਦੀ ਹੈ। ਉਹ ਤਾਂ ਫਿਰ ਖੋਲਣਾ ਆਮ ਗੱਲ ਨਹੀਂ ਹੈਗੀ। कितने बजे तक दुकान खुली रहते हैं? 8 बजे तक। ठीक है ना धंधा है ना पिछो तो। एक बार इधर स्टार्ट करी। बुलबुले वाली आवाज आ रही है। बैंड मां फोन आ रहा है। की कहते हाले तक बनाई वीडियो आ पहुंच कितने गई? अच्छा हम बैंड पा लेने हैं। कोई नहीं टाइट कर दो। हम दूसरा लेके आऊँ? दूसरा अभी नहीं पहना है, ये नए मॉडल में है ना, थोड़ा थोड़ा खुला दिखता है। थोड़ा बहुत टाइट करके देख लो। हिलेगा ना ये। कोई नहीं हिलने दो, कोई चक्कर नहीं। इस पे ब्रेक पे लगा रख दो, आगे करके ब्रेक पे रख दो। हाँ फिर नहीं हिलेगा। फिर हिलेगा फिर भी कोई टेंशन नहीं होगी। जो हिलूगा तो भी कोई टेंशन नहीं होगी। बस रिव्यू चेक करा के बंद कर देंगे। बस आधे घंटे च तार देंगे रिव्यू चेक करा के, क्योंकि आवाज़ बहुत भाजी गल कर रहे हैं ओनर ऑफ दिस बाइक। हो गया हो गया बस। मेरे होल भी ਜਾਂਦੇ ਆ तेन मैं होल पै रहे ਉਹ ਦਿਨੇ ਦੇਖ ਲੈਣੇ। ਦਿਨੇ ਸਿਰ ਇੱਕ ਫੋਨ ਮਾਰਨਾ ਵਾ, ਫਿਰ ਖੜੀ ਰਹਿਣੀ ਹੈ ਮੈਨੂੰ ਲੱਗਦਾ ਫਿਰ 3-4 ਦਿਨ। ਇਹ एक काम करना तू तो अनसब्सक्राइब कर दे। ਕਿੱਥੋਂ ਕਰਦਾ? ਆਈਡੀ ਨਹੀਂ ਹੈਗੀ ਮੇਰੇ ਕੋਲ। ਹੁਣ ਰੀਸੈਟ ਹੋ ਗਿਆ ਸੀ ਫੋਨ, ਯਾਦ ਹੈ ਨਾ यार हुण चक्कर हो गया। ਮੈਂ ਅਨਸਬਸਕ੍ਰਾਈਬ ਕਰ ਵੀ ਦੂੰਗਾ, ਤੁਹਾਨੂੰ ਤਾਂ ਵੀ ਦੇਖ ਲੈਣੀ ਹੈ ਕਿੱਥੇ ਹੁਣ ਤਾਂ ਦੇਖਣੀ ਆ ਵੀ ਆਪ ਕਰਦੇ ਕੀ ਪਏ ਆ ਇਹ। ਉਹ ਤਾਂ ਰੋਜ਼ ਦੇਖਦੀ ਆ। ਓਹੋ ਤੇ ਜਿਹੜੀ ਗਾਲਾਂ ਕੱਢਦਾ ਯਾਰ ਤਾਂ ਨਾਰਮਲ ਲੈ। ਹਾਂ ਇਹ ਤਾਂ ਸਾਰਿਆਂ ਨੂੰ ਪਤਾ ਵਾ। ਚੱਲ ਤੇਰਾ ਸਟਾਰਟ ਹੈ ਬੜੇ ਕ ਮਾਰਦਾ ਵਾ। ਹਲ ਤੇ ਨੋਰਮਲ ਮੇਰੀ ਵੰਡੋ ਵੱਡੀ ਜਾ ਰਹੀ ਹੈ। ਹੈ ਚੀਜ਼ ਪਵਾਲੀ ਤਾਂ। मैं थोड़ा उसको पानी वानी मार देंगे तक। कितने पैसे हो गए? फिट भी कर देना बाद में। हाँ फिट भी। हाँ इकट्ठे ही कर लेना ठीक है। 50 रुपये दे देना इकट्ठे। ठीक है थोड़ा साफ कर देना इसको भी। इसको थोड़ा साफ कर देना। बस सोमा को चलिए चल नीचे से कपड़ा मार देना।
ਮਿੱਤਰੋ ਹੁਣ ਬੈਂਡ ਪਵਾ ਲਿਆ ਵਾ ਤੇ ਆਹ ਦੇਖੋ ਇਹ ਤੇ ਕੁਝ ਨਹੀਂ ਹੈਗਾ ਤੇ ਹੁਣ ਇੱਕ ਫਾਇਰ ਵੀ ਨਿਕਲਦੇ ਆਵਾਜ਼ ਨਹੀਂ ਆਣੀ ਓਏ ਓਏ ਇੰਨੀ ਘੱਟ ਆਵਾਜ਼ ਹੈਗੀ ਹੈ ਨਾ ਇਹਦੀ ਦੂਜੇ ਗੇਅਰ ਤੇ ਚਲਾ ਦੂਜੇ ਗੇਅਰ ਤੇ ਅੰਕਲ ਦੇਖਦਾ ਕਹਿੰਦਾ ਤੁਹਾਡੀ ਪਟਾਕੇ ਵੀ ਮਾਰੂਗੀ ਤੂੰ ਕਲੱਚ ਨਾ ਫੜੀ ਬਸ ਆਵਾਜ਼ ਆਈ ਉਹ ਖੜਾ ਸੀ ਬੁਲਟ ਅੱਗੋਂ ਆਉਂਦਾ ਮੋਟਾ ਹੈ ਮੋਟਾ ਬੁਲਟ ਦੀ ਤਾਂ ਆਵਾਜ਼ ਹੀ ਨਹੀਂ ਆ ਰਹੀ ਹੁਣ ਮੱਲੇ ਚੱਲੀਏ ਹੈ ਕਿ ਸੋਮੇ ਕੋਲ ਚੱਲੀਏ ਸਾਲਾ ਸੱਚੀ ਬੜੀ ਤੇਜ਼ ਆ ਕੀ ਹੋਇਆ ਨੰਦੂ ਵੀਰਾ ਬੁਲਾ ਰਿਹਾ ਵਾ ਸਾਹਮਣੇ ਖੜਾ ਰਹਿਣ ਦੇ ਫਿਰ ਉਹਦੇ ਨੰਦੂ ਵੀਰਾ ਖੜਾ ਵਾ ਨਹੀਂ ਮੈਂ ਦੇਖਾਂ ਆ ਰਿਓ ਹਾਂ ਵੀਰੇ ਹੈਗਾ ਵਾ ਪਤਾ ਲੱਗ ਜੂਗਾ ਉਹਨੂੰ ਉਹ ਪਿੱਛੇ ਜਾ ਮੋੜ ਲਾ ਦੇਖ ਲੂਗਾ ਮੁੜ ਜਾਣਾ ਤਾਂ ਬੈਠ ਮੁੜ ਜਾਣਾ ਚੱਲ ਤਾਂ ਹੁਣ ਪਤਾ ਲੱਗਿਆ ਤੱਕ ਕਿਉਂ ਪੈਂਦੀ ਆ ਆ ਰਹੀ ਆ ਆ ਰਹੀ ਪੂਰੀ ਫੁੱਲ ਆਵਾਜ਼ ਆ ਰਹੀ ਪੂਰੀ ਬਲੌਗ ਚ ਉਹਦੀ ਆਵਾਜ਼ ਹੀ ਆ ਰਹੀ ਉਹਦੀ ਆਵਾਜ਼ ਹੀ ਬੰਦ ਹੋ ਗਈ ਆ ਚੈੱਕ भूल गए अपन अंदर आ गए बस चले हैं निकालने चले हैं रिव्यू लिया कि हमने सिर्फ रिव्यू लिया आवाज आती कैसे है सच्ची मैं सर तेरे मोहल्ले में कोई बोलेगा तुम इधर बाहर नहीं बोलणगे ना इधर बोलणगे लो जी बाहर नहीं बोलेंगे आए गेड़ी मार ला मारनी है देख मैं तो भगाना उधर से आना ठीक उधर से आना ठीक है पूरी रेस दे के आना हमने सिर्फ चेक करना उधर आ है ओए ज्यादा मत करना मुल्ले लो ਹੁਣ ਸੋਮ ਪ੍ਰੈਸ਼ੂ ਚੱਲਾ ਵਾ ਰਿਵਿਊ ਚੈੱਕ ਕਰਨ ਮਤਲਬ ਉਧਰੋਂ ਆਊਗਾ ਰੇਸ ਹੈਗੀ ਆ ਤੇ ਹੁਣ ਆਹ ਚੱਲਾ ਵਾ ਉਧਰੋਂ ਆਊਗਾ ਤੇ ਅਸੀਂ ਸੁਣਦੇ ਸਾਊਂਡ ਆਂਦੀ ਕਿੱਦਾਂ मेरी खुद की ਆ ਦੇਖ ਰੇਸ ਨਹੀਂ ਹੈ ਰੇਸ ਨਹੀਂ ਇਹ ਰੇਸ ਹੀ ਨਹੀਂ ਦੇ ਰਿਹਾ मैं जाके आऊंगा ਉਹ ਇੰਨੀ ਦੂਰੋਂ ਇੰਨੀ ਦੂਰੋਂ ਹੋਰ मेरी मेरी खुली हुई मजाक नहीं रमन सच्ची मजाक नहीं मेरा हार्ट बीट चेक कर तू नहीं यार ये तो नहीं यार ਯਾਰ ਇਹ ਦੇ ਹੀ ਨਹੀਂ ਰਿਹਾ मैं जाता ਓਏ ਓਏ ਕੱਟ ਰੇਸਾ ਮਾਰ ਲਾ ਤੂੰ ਜਾ ਯਾਰ ਇਹਨੇ ਦਿੱਤੀ ਨਹੀਂ की ਰੇਸ ਭਰਾਵਾ ਇੱਥੇ ਗਲੀ ਵਾਲੇ ਨੇ ਪੂਰੀ ਰੇਸ ਦੇ ਇੱਕ ਵਾਰ ਸਿਰਫ ਚੈੱਕ ਕਰਨਾ ਵਾ ਤੈਨੂੰ ਪਤਾ ਨਹੀਂ ਰਵੀ ਦੀ ਲਿੰਕ ਕਿੰਨੀ ਦੂਰ ਤੱਕ ਹੈ ਓਏ ਉਹ ਮਜ਼ਾਕ ਨਹੀਂ ਹੈ ਵੇ ਕਿੱਦਾਂ ਦੀ ਆ ਓ ਯਾਰ ਆਂਟੀਆਂ ਆ ਗਈਆਂ ਓਏ ਓਏ ਬੱਬੇ ਮਜ਼ਾਕ ਨਹੀਂ ਓਏ ਕਿੱਦਾਂ ਦੀ ਲੱਗਦੀ ਹੈ ਨਾ ਪੁੱਛ ਇਹਨੂੰ ਚੱਲ ਤੂੰ ਬੈਗ ਅਸੀਂ ਖਲਵਾ ਕੇ ਆਈਏ ਕਿੱਦਾਂ ਦੀ ਲੱਗਦੀ ਆ ਅਨੀਮਲ ਲੱਗਦੀ ਮੱਲੇ ਵਾਲੇ ਨੇ ਗੁੱਟਣਾ ਤੇ ਚੱਲ ਬਹਿ ਚੱਲੀ ਆ ਚੱਲ ਮੇਰੀ ਗੱਲ ਸੁਣ ਮੇਰੀ ਮੇਰੇ ਘਰ ਦੇ ਬਾਹਰ ਚੱਲ ਰੋਬੀ ਮਜ਼ਾਕ ਨਹੀਂ ਸੋਲਿਆ ਐਂ ਲੱਗਦਾ ਸ਼ਾਰਟ ਸ਼ੇਰ ਦੌੜਦਾ ਹੋਇਆ ਆਂਦਾ ਪਿਆ ਵਾ ਮਜ਼ਾਕ ਨਹੀਂ ਹੁਣ ਮੱਲੇ ਵਾਲੇ ਆ ਜਿਹੜੇ ਨਿਕਲਦੇ ਇੱਧਰ ਓਏ ਨਿਕਲਦੇ ਮੈਨੂੰ ਬੈਠਣ ਦੇ ਮੈਨੂੰ ਬੈਠ ਲੈਣ ਦੇ ਹੁਣ ਚੱਲਦੇ ਮੇਰੇ ਘਰੇ ਮੇਰੇ ਘਰ ਦੇ ਬਾਹਰ ਚੱਲ ਮੇਰੇ ਘਰੇ ਭਰਾਵਾ ਕੁਝ ਜ਼ਿਆਦਾ ਆਵਾਜ਼ ਨਹੀਂ ਕਰਦਾ ਪਿਆ ਇਹ ਤੇਰਾ ਜ਼ਿਆਦਾ ਕਰਦਾ ਕਿ ਸਾਡਾ ਹੋਰਾਂ ਦਾ ਵੀ ਇਦਾਂ ਹੀ ਕਰਦਾ ਆ ਭਾਜੀ ਸਾਨੂੰ ਖੁਦ ਨੂੰ ਆਵਾਜ਼ ਨਹੀਂ ਆ ਰਹੀ ਸਾਡੀ ਆਪਣੀ ਆਵਾਜ਼ ਨਹੀਂ ਆ ਰਹੀ ਹੌਲੀ ਕਰਕੇ ਆ ਗੇਰ ਰਹੀ ਪਾਇਆ ਆ ਹੋਇਆ ਤਾਂ ਸਾਨੂੰ ਆਵਾਜ਼ ਆ ਰਹੀ ਆਪਣੀ ਸਹੀ ਗੱਲ ਆ ਬਹੁਤ ਜ਼ਿਆਦਾ ਤੇ ਲਾਊਡ ਹੈਗੀ ਆ ਇਹ ਸਿਰਫ ਬੈਂਡ ਪਾਇਆ ਵਾ ਹਲੇ ਤੇ ਹੁਣ ਸਾਨੂੰ ਲੱਗਾ ਨਹੀਂ ਲਾਊਡ ਹੋ ਗਈ ਬੋਲਟ ਜਿੰਨੀ ਤਾਂ ਹੈਗੀ ਆ ਆਰਾਮ ਨਾਲ ਹਾਂ ਬੜੀ ਆਰਾਮ ਨਾਲ ਜਿੰਨਾ ਬੋਲਟ ਦੂਜੇ ਗੇਰ ਤੇ ਪਾਤਾ ਇਹ ਵੀ ਉਹਨੇ ਪਾਤਾ ਵਾ ਆਰਾਮ ਨਾਲ ਹਾਂ ਬੜੀ ਆਰਾਮ ਨਾਲ ਅੱਗੇ ਬਾਅਦ ਤੁਹਾਨੂੰ ਪਤਾ ਲੱਗ ਹੀ ਰਹੀ ਹੈ ਮਿੱਤਰੋ ਸਟਾਰਟ ਤੇ ਹੀ ਆ ਹਲੇ ਤਾਂ ਸਿਰਫ ਬੈਂਡ ਪਾਇਆ
ਹਲੇ ਉਹ ਕੀ ਕਹਿੰਦੇ ਆ ਪੈਂਪ ਜੀ ਹੁੰਦੀ ਆ ਜਿਹੜੀ ਉਹ ਨਹੀਂ ਪਾਈ, ਸਿਰਫ ਬੈਂਡ ਤੇ ਇੰਨੀ ਆਵਾਜ਼ ਹੈਗੀ ਆ ਇਹਦੀ। ਦੱਸੋ ਆਵਾਜ਼ ਲੱਗੀ ਕਿਵੇਂ ਲੱਗੀ? ਹੁਣ ਖੋਲ ਦਿੰਨੇ ਆ ਬਸ ਇੱਕ ਗੇੜੀ ਮਾਰ ਕੇ ਬਸ ਖੋਲ ਦਿੰਨੇ ਆ, ਬਸ ਜ਼ਿਆਦਾ ਕੁਛ ਨਹੀਂ ਕਰਾਉਣਾ। ਆਪਾਂ ਬਸ ਦੇਖਣਾ ਸੀ ਆਵਾਜ਼ ਕਿੰਨੀ ਕੀ ਆਉਂਦੀ ਆ। ਹੁਣ ਹੋ ਗਿਆ ਦੇਖ ਲਿਆ, ਹੁਣ ਆਪਾਂ ਖੋਲ ਲੈਣਾ ਫਿਰ ਤੋਂ ਤੇ ਰੱਖ ਦੇਣਾ ਵਾ। ਵੈਸੇ ਇਹ ਕੰਮ ਸਹੀ ਨਹੀਂ ਹੈਗੇ, ਇੱਦਾਂ ਪਾ ਕੇ ਘੁੰਮਣਾ ਨਹੀਂ ਚਾਹੀਦਾ, ਲੋਕਾਂ ਨੂੰ ਅਜੀਬ ਜਿਹਾ ਲੱਗਦਾ। ਬਸ ਅਸੀਂ ਰਿਵਿਊ ਚੈੱਕ ਕਰਨ ਲਈ ਬੈਂਡ ਪਾਇਆ ਸੀ ਤੇ ਹੁਣ 15-10 ਮਿੰਟਾਂ 'ਚ ਅਸੀਂ ਇਹਨੂੰ ਖੋਲ ਦੇਣਾ ਵਾ। ਹੁਣ 10 ਮਿੰਟ ਹੀ ਹੋਏ ਆ ਕਿ ਹਾਂ ਬਸ ਅਸੀਂ ਜ਼ਿਆਦਾ ਟਾਈਮ ਨਹੀਂ ਹੋਇਆ। ਵੈਸੇ ਬੈਂਡ ਪਾਣੇ ਸਹੀ ਨਹੀਂ ਹੈਗੇ ਕਿਉਂਕਿ ਇਹ ਸਪੋਰਟਸ ਬਾਈਕ ਨਹੀਂ ਸਪਲੈਂਡਰ ਹੈਗੀ ਆ, ਤਾਂ ਤੁਸੀਂ ਵੀ ਨਾ ਪਾਇਆ ਕਰੋ। ਇਹ ਪਾਓ ਚੰਗੀ ਗੱਲ ਨਹੀਂ ਹੈਗੀ, ਇਹਨੂੰ ਨਾ ਪਾਓ। ਅਸੀਂ ਤਾਂ ਸਿਰਫ ਰਿਵਿਊ ਚੈੱਕ ਕਰਨ ਲਈ ਲਿੱਤਾ, ਮਤਲਬ ਲਾਇਆ ਵਾ। ਇਹਨੂੰ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਸਾਨੂੰ ਵੀ ਕੋਈ ਲੋੜ ਨਹੀਂ। ਅਸੀਂ ਤਾਂ ਰਿਵਿਊ ਚੈੱਕ ਕਰਨ ਲਈ ਵੀ ਆਵਾਜ਼ ਕਿੱਦਾਂ ਦੀ ਆਉਂਦੀ, ਬਸ ਇੱਕ ਵਾਰ ਤੁਹਾਨੂੰ ਦਿਖਾਉਣਾ ਸੀਗਾ ਵੀ ਆਵਾਜ਼ ਆਉਂਦੀ ਕਿੱਦਾਂ ਦੀ ਆ, ਉਹਦੇ ਲਈ ਅਸੀਂ ਬੈਂਡ ਪਾਇਆ ਸੀ। ਹੁਣ ਅਸੀਂ ਚੱਲਦੇ ਹਾਂ, ਇੱਕ ਗੇੜੀ ਮਾਰ ਕੇ